ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੈਲਕਮ ਬੈਕ ਟੂ ਆਵਰ ਚੈਨਲ ਐਟ Acme is a solution ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਰੂਰੀ ਇਨਫੋਰਮੇਸ਼ਨ ਕਿਉਂਕਿ ਬਹੁਤ ਸਾਰੇ ਲੋਕਾਂ ਦਾ ਆ ਸਵਾਲ ਜ਼ਰੂਰ ਆ ਕਿ Agri-Food Pilot project extend ਹੋਊਗਾ ਜਾਂ ਨਹੀਂ ਤੇ ਜੇ ਤੁਸੀਂ ਵੀ ਆ ਚੀਜ਼ ਜਾਣਨਾ ਚਾਹੁੰਦੇ ਹੋ ਕਿ ਪ੍ਰੋਗਰਾਮ ਦੀ ਐਕਸਟੈਂਸ਼ਨ ਹੈਗੀ ਆ ਜਾਂ ਨਹੀਂ ਕੀਪ ਵਾਚਿੰਗ ਸਾਰੇ ਜਾਣਦੇ ਹੋ ਕਿ ਮਈ ਦੇ ਵਿੱਚ ਮੋਸ਼ਨ 44 ਨੂੰ ਪਾਸ ਕੀਤਾ ਗਿਆ ਸੀਗਾ ਉਹਦੇ ਵਿੱਚ ਕਈ ਇਹੋ ਜਿਹੀ ਸਟ੍ਰੈਟਜੀ ਸੀਗੀਆਂ ਜਿਹੜੀਆਂ ਆਈਆਂ ਸੀ ਜਿਹੜੇ ਪਰਮਨੈਂਟ ਰੈਜ਼ੀਡੈਂਸੀ ਪ੍ਰੋਗਰਾਮਸ ਦੇ ਲਈ ਹੋਰ ਸੌਖਾ ਕਰਨ ਦੇ ਲਈ ਆਈਆਂ ਸੀਗੀਆਂ ਉਹਦੇ ਨਾਲ ਹੀ ਇੱਕ ਡਾਕੂਮੈਂਟ ਵੀ ਸੀਗਾ ਜਿਹੜਾ ਗਵਰਨਮੈਂਟ ਦੇ ਵੱਲੋਂ ਪਬਲਿਸ਼ ਕੀਤਾ ਗਿਆ ਜਿਹਦੇ ਵਿੱਚ ਸਟ੍ਰੈਟਜੀਜ਼ ਨੇ ਕਿ ਕਿਵੇਂ ਸਟੈਪ ਬਾਈ ਸਟੈਪ ਉਹਨਾਂ ਨੇ ਇਮੀਗ੍ਰੇਸ਼ਨ ਪ੍ਰੋਗਰਾਮਸ ਨੂੰ ਚੇਂਜ ਕਰਨਾ ਆ ਅਪਗ੍ਰੇਡ ਕਰਨਾ ਆ ਜਾਂ ਸੌਖਾ ਕਰਨਾ ਆ ਤਾਂ ਕਿ ਲੋਕੀ ਜਿਹੜੇ ਕੈਨੇਡਾ ਦੇ ਵਿੱਚ ਜਾਂ ਕੈਨੇਡਾ ਤੋਂ ਬਾਹਰ ਕੈਨੇਡਾ ਰਹਿਣ ਦਾ ਸੁਪਨਾ ਦੇਖਦੇ ਨੇ ਉਹ ਆਪਣਾ ਸੁਪਨਾ ਪੂਰਾ ਕਰ ਸਕਦੇ ਨੇ ਲੈਟਸ ਟਾਕ ਅਬਾਊਟ ਸਟ੍ਰੈਟਜੀਜ਼ ਟੂ ਐਕਸਪੈਂਡ ਟ੍ਰਾਂਜੀਸ਼ਨ ਟੂ ਪਰਮਨੈਂਟ ਰੈਜ਼ੀਡੈਂਸੀ ਜਿਹੜਾ ਕਿ ਮਈ ਦੇ ਵਿੱਚ ਆਇਆ ਸੀਗਾ ਜਿਹੜੀ ਐਗਜ਼ੀਕਿਊਟਿਵ ਸਮਰੀ ਹੈ ਉਹਦੇ ਨਾਲ ਹੀ ਇੱਕ PDF ਵਰਜ਼ਨ ਵੀ ਡਾਕੂਮੈਂਟ ਦਾ ਇਹਦੇ ਤੇ ਅਵੇਲੇਬਲ ਆ once you open this document there goes the most important question ਕਿ ਕੀ ਇਹ ਪ੍ਰੋਗਰਾਮ ਗਾ ਅੱਗੇ ਐਕਸਟੈਂਡ ਹੋਊਗਾ ਜਾਂ ਨਹੀਂ as you can see in pillar 3 we have enhancements to Agri-Food Pilot ਜੇ ਤੁਸੀਂ ਇਸ ਪੈਰਾਗ੍ਰਾਫ ਨੂੰ ਧਿਆਨ ਨਾਲ ਪੜੋਗੇ ਇਹਦੇ ਵਿੱਚ ਪ੍ਰੋਪਰਲੀ ਲਿਖਿਆ ਹੋਇਆ ਆ ਕਿ ਉਹ ਨੈਕਸਟ ਸਟੈਪਸ ਐਕਸਪਲੋਰ ਕਰ ਰਹੇ ਨੇ ਇਸ ਪ੍ਰੋਗਰਾਮ ਨੂੰ ਲੈ ਕੇ ਕਿਉਂਕਿ ਫਿਲਹਾਲ ਦੇ ਲਈ ਇਹ ਪ੍ਰੋਗਰਾਮ ਮਈ 2023 ਦੇ ਵਿੱਚ ਐਕਸਪਾਇਰ ਹੋਣ ਵਾਲਾ ਆ but they are exploring options because one of such options could be extension of the pilot program for up to 2 years ਰਾਈਟ ਸੋ ਇਹ ਪ੍ਰੋਗਰਾਮ ਜਿਹੜਾ ਆ ਉਹ ਗਾਂ 2 ਸਾਲ ਦੇ ਲਈ ਹੋਰ ਐਕਸਟੈਂਡ ਹੋ ਸਕਦਾ ਆ ਜਿਵੇਂ ਕਿ ਤੁਸੀਂ ਜਾਣਦੇ ਆ Agri-Food Pilot ਦੀ ਜਿਹੜੀ ਰਿਕੁਆਇਰਮੈਂਟਸ ਨੇ ਉਹ ਬਹੁਤ ਘੱਟ ਨੇ ਤੁਹਾਨੂੰ 12ਵੀਂ ਚਾਹੀਦੀ ਆ IELTS ਦੇ ਵਿੱਚ ਬਹੁਤ ਹੀ ਲੋ ਬੈਂਡ ਰਿਕੁਆਇਰਡ ਨੇ ਤੇ 1 ਸਾਲ ਦਾ ਕੈਨੇਡੀਅਨ ਐਕਸਪੀਰੀਅੰਸ ਗਵਰਨਮੈਂਟ ਬਹੁਤ ਇਹੋ ਜਿਹੇ ਚੇਂਜਸ ਲਾ ਰਹੀ ਆ ਜਿਹਦੇ ਵਿੱਚ ਵਰਕਰਸ ਦੇ ਲਈ ਇਨਸਾਈਡ ਕੈਨੇਡਾ ਰਹਿਣਾ ਤੇ ਪੱਕਾ ਹੋਣਾ ਸੌਖਾ ਹੋ ਰਿਹਾ ਆ ਨਾਓ ਇਸ ਪ੍ਰੋਗਰਾਮ ਦੇ ਅੰਦਰ ਜੇ ਤੁਸੀਂ ਕੰਮ ਕਰ ਰਹੇ ਹੋ ਲੇਬਰ ਲੈਵਲ ਦੇ ਵਿੱਚ ਵੀ ਤਾਂ ਵੀ ਤੁਸੀਂ ਆਪਣੇ ਸਪਾਊਸਸ ਨੂੰ ਓਪਨ ਵਰਕ ਪਰਮਿਟ ਕਰਾ ਸਕਦੇ ਆ ਤੁਸੀਂ ਇਸ ਚੀਜ਼ ਨੂੰ ਬਹੁਤ ਧਿਆਨ ਨਾਲ ਦੇਖਿਓ ਬਿਕਾਜ਼ ਇਹ ਬਹੁਤ ਜ਼ਰੂਰੀ ਇਨਫੋਰਮੇਸ਼ਨ ਹੈਗੀ ਆ ਤੇ ਈਵਨ ਇਨ ਦ ਕਨਕਲੂਜਨ ਇਫ ਯੂ ਰੀਡ ਇਟ ਕਰੈਕਟਲੀ that in demand sector the extension of existing pilot programs including Agri-Food Pilot project yes so basically ਆਪਾਂ ਜਿਵੇਂ ਕਿ ਦੇਖ ਸਕਦੇ ਹਾਂ ਕਿ ਆਪਣੇ ਜਿਹੜੇ ਪਾਇਲਟ ਪ੍ਰੋਜੈਕਟਸ ਨੇ ਉਹ ਜ਼ਰੂਰ ਐਕਸਟੈਂਡ ਹੋਣਗੇ ਤੇ ਅਸੀਂ ਉਮੀਦ ਕਰ ਸਕਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਉਹਦੇ ਲਈ ਐਲੀਜੀਬਲ ਹੋਣ ਤੇ ਉਸ ਦੇ ਵਿੱਚ ਆਪਣੀ ਫਾਈਲ ਲਗਾਉਣ ਬਿਕਾਜ਼ ਇਹ ਪ੍ਰੋਗਰਾਮ ਬਹੁਤ ਹੀ ਸੌਖਾ ਆ ਕੋਈ ਪੁਆਇੰਟ ਰਿਕੁਆਇਰਮੈਂਟਸ ਨਹੀਂ ਹੈਗੀ ਤੇ ਜੇ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਆਪਣੀ PR ਦੀ ਐਪਲੀਕੇਸ਼ਨ ਆਪਣੀ ਤੇ ਆਪਣੀ ਪਰਿਵਾਰ ਦੀ ਲਗਾਉਣਾ ਚਾਹੁੰਦੇ ਆ ਤਾਂ ਸਾਡੇ ਆਫਿਸਿਸ ਨੂੰ ਕੰਟੈਕਟ ਕਰੋ ਵੀ ਹੈਵ ਆਫਿਸਿਸ ਅਰਾਊਂਡ ਦ ਗਲੋਬ ਟੂ ਸਪੋਰਟ ਯੂ ਗਾਇਜ਼ ਸਾਰਿਆਂ ਦੇ ਨੰਬਰਸ ਥੱਲੇ ਡਿਸਕ੍ਰਿਪਸ਼ਨਸ ਦੇ ਵਿੱਚ ਅਵੇਲੇਬਲ ਨੇ ਤੇ ਜਿਹੜਾ ਵੀ ਤੁਹਾਡੀ ਨੀਅਰੈਸਟ ਲੋਕੇਸ਼ਨ ਹੈ ਜਸਟ ਗਿਵ ਅਸ ਅ ਕਾਲ ਅੰਡਰਸਟੈਂਡ what the immigration programs are ਤੇ ਅਸੀਂ ਤੁਹਾਨੂੰ ਪ੍ਰੋਪਰ ਅਸੈਸਮੈਂਟ ਤੇ ਗਾਈਡੈਂਸ ਦੇ ਸਕਦੇ ਹਾਂ ਕਿ ਕਿਵੇਂ ਤੁਸੀਂ ਆਪਣਾ ਸੁਪਨਾ ਕੈਨੇਡਾ ਆਉਣ ਦਾ ਪੂਰਾ ਕਰ ਸਕਦੇ ਆ ਸਤਿ ਸ਼੍ਰੀ ਅਕਾਲ ਜੀ